हाँ जी दोस्तों, सत श्री अकाल। बहुत टाइम बाद आप मिल रहे हैं, क्योंकि लॉकडाउन सीगा तां करके सारे पासे सारी ट्रैवलिंग ए टू जेड बैन सी। पर लेकिन ऑस्ट्रेलिया दे विच हुण इह बैन हट चुका है, लॉकडाउन खत्म हो चुका है। तो लॉकडाउन खत्म होने बाद अज पहली जगह पर जी जा रहे हैं, बहुत ज़्यादा सरप्राइजिंग है। थोड़ा मैं जाके उत्थे जाके दसूँगा किस जगह पर घुमा रहे हैं। पर लेकिन सवेर के बज चुके हैं 5 ते आपां लेट हैं, तो मैं लगता कि उत्थे जाके बाकी गलबात करांगे। अज सब तो पहले आप शुरुआत करांगे सनराइज़ तो। सनराइज़ इत्थे ऑस्ट्रेलिया दे विच बहुत ज़्यादा लोग देखना पसंद करते हैं। तो अज मैं तुहानूं जिहड़ा सनराइज़ दिखा रहा वो हैगा पॉइंट कार्टराइट। तो पॉइंट कार्टराइट तुहानूं मैं जरूर उत्थे दिखाऊंगा कि किन्ना सोहना ते किन्ना खूबसूरत है। सनशाइन दे विच पैंदा मरूचर डोर दे कोल। तो चलो इत्थे घंटे दी ड्राइव है। हाँ जी दोस्तों, तो तुम हूँ देख चुके हो कि भी किन्ना सोहना सनराइज से गया, किन्ना मज़ा आया। तो मैं लगता दिन की शुरुआत इस तो बेहतर नहीं हो सकती। तो जो तुम कदे भी घूम जाने तो मैं लगता शुरुआत अपनी सनराइज से करो। इन्ना सोहना व्यू तो उपरों सनराइज़ तो इन्ने वधिया इतने लाइट हाउस है ये कार्टराइट पॉइंट। जो भी तुम सनशाइन आ रहे हो नूस आ रहे हो तो जरूर आओ इतने। तो सूरज की रोशनी हौली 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 तेज़ हो रही है। मैं थोड़ा जहा टाइम हजे इतने बैठूँगा। मैं लगता कि इस नेचर नू इस व्यू नू थोड़ा जहा इंजॉय करना चाहिए। तो जब तक सूरज थोड़ा जहा तेज़ नहीं हो जाता उदों तक आपां नहीं जावांगे। हाँ जी, तो हुण बहुत टाइम हो गया बैठे नू। तो हुण मैं तुहानू दिखाना लाइट हाउस। तुसीं लाइट हाउस देखो, बहुत ही इंजॉय करोगे, बहुत कमाल दा। आओ पता नहीं मैनू पर लेकिन ये क्यों है, मैनू ये सामने वाटर टैंक लग रहा है कुछ, मतलब लग रहा है कि भी पानी दा है। पर हो सकता पानी दा है क्योंकि टर्टल बनाया हुआ। आओ मैं तुहानू लाइट हाउस वाल लेके जाना। इन्नी सोहनी आवाज़ लगती है ना चिड़िया की, बहुत ज़्यादा। अज तुम चिड़िया के बारे दसांगे। फाइनली हुण आपां पहुँच चुके हैं बिल्कुल पॉइंट ते। ये असली पॉइंट, प्रॉपर पॉइंट। आओ ये हुण मैं बिल्कुल ही पॉइंट ते खड़ा। जदों कह दो कि भी आपां भी जिदा जिहड़ा तुसीं उपरों देखोगे, जो बिल्कुल उपर तो देखोगे जो इस पॉइंट नूं, तो तुहानूं पता लग जाएगा कि बिल्कुल एन बिल्कुल नुक्कर ते है ये जिथे आपां खड़े हाँ। तो मैं तुहानूं नीचे जाके भी ट्राई करूँगा कि नीचे जाके भी तुहानूं जरूर दिखावां, बहुत ही खूबसूरत है। ਆਪਾਂ ਪਿੰਡਾਂ ਦੇ ਵਿੱਚ ਆਪਣੇ ਸ਼ਹਿਰਾਂ ਦੇ ਵਿੱਚ ਜਦੋਂ ਵੀ ਕੋਈ ਕਹਿ ਦਿੰਦਾ ਵੀ ਕਿ ਸੇਵਾ ਕਰਾਈ ਆ, ਹੈ ਨਾ, ਤਾਂ ਨਾਮ ਲਿਖਦੇ ਆ। ਪਰ ਮੈਨੂੰ ਪਤਾ ਨਹੀਂ ਕਿ ਵੀ ਇਹ ਸੇਵਾ ਕਰਵਾਈ ਦੇ ਨਾਮ ਲਿਖ ਰਹੇ ਆ ਕਿ ਵੈਸੇ ਨਾਮ ਲਿਖ ਰਹੇ ਆ। ਇਹਦੇ ਬਹੁਤ ਜ਼ਿਆਦਾ ਉਹ ਲੱਗੀਆਂ ਹੋਈਆਂ ਨੇ ਜਿਨ੍ਹਾਂ ਨੇ ਪਤਾ ਨਹੀਂ ਕੰਮ ਕਰਵਾਇਆ ਜਾਂ ਫਿਰ ਉਹਨਾਂ ਦੇ ਬਹੁਤ ਸਾਰੀ ਲਵਿੰਗ ਮੈਮਰੀਜ਼ ਦੇ ਵਿੱਚ, ਜਿੱਦਾਂ ਇੱਕ ਬੈਂਚ ਦੇ ਉੱਪਰ ਹੀ ਲੱਗਿਆ ਹੋਇਆ ਤੁਸੀਂ ਦੇਖੋਗੇ, ਬੈਂਚ ਦੇ ਉੱਪਰ ਜਿਹੜਾ ਲਿਖਿਆ ਹੋਇਆ ਉਹ ਲਿਖਿਆ ਹੋਇਆ ਇਨ ਲਵਿੰਗ ਮੈਮਰੀ ਆਫ ਮਾਈ ਵਾਈਫ, ਕਿਸੇ ਨੇ ਲਿਖਿਆ ਮਾਈ ਸਨ, ਕਿਸੇ ਨੇ ਲਿਖਿਆ ਮਾਈ ਗ੍ਰੈਂਡ ਡੌਟਰ। ਤਾਂ ਸਾਰਿਆਂ ਨੇ ਬਹੁਤ ਜ਼ਿਆਦਾ ਇੱਦਾਂ ਦੀ ਲਵਿੰਗ ਮੈਮਰੀ ਦੇ ਵਿੱਚ ਲਿਖੀਆਂ ਹੋਈਆਂ ਨੇ, ਪਤਾ ਨਹੀਂ ਪਰ ਇਹਨਾਂ ਨੇ ਲਵਾਈਆਂ ਨੇ ਜਾਂ ਫਿਰ ਵੈਸੇ ਹੀ ਲਿਖ ਰਹੇ ਨੇ।
ਇਹ ਵੀ ਬੜੀ ਹੀ ਬਹੁਤ ਹੀ ਜ਼ਿਆਦਾ ਵਧੀਆ ਪਲੇਸ ਹੈ ਵੀ ਇੱਥੇ ਬਹੁਤ ਸਾਰੇ ਛੋਟੇ ਛੋਟੇ ਪੁਆਇੰਟ ਬਣੇ ਹੋਏ ਨੇ ਜਿਹੜੇ ਪੁਆਇੰਟਾਂ 'ਤੇ ਤੁਸੀਂ ਜਾ ਕੇ ਬੈਠ ਕੇ ਚਾਹੇ ਸਨਸੈੱਟ ਹੈ ਚਾਹੇ ਸਨਰਾਈਜ਼ ਹੈ ਤੁਸੀਂ ਸਾਰਾ ਕੁਛ ਦੇਖ ਸਕਦੇ ਹੋ ਪਰ ਬਹੁਤ ਹੀ ਖੂਬਸੂਰਤ ਨੇ ਬੜਾ ਮਜ਼ਾ ਆ ਰਿਹਾ ਇਹਨਾਂ ਜਗ੍ਹਾਵਾਂ 'ਤੇ ਅੱਜ ਮੈਂ ਸੋਚਦਾ ਪਿਆ ਕਿ ਮੈਂ ਸਾਰਾ ਕੁਛ ਐਕਸਪਲੋਰ ਕਰਨਾ ਇੱਧਰ ਲਈ ਇਹ ਵਾਲੇ ਏਰੀਏ ਦਾ ਸਾਡੇ ਕੋਲ ਟਾਈਮ ਹੈਗਾ ਆ ਅਤੇ ਇੱਕ ਪੁਆਇੰਟ ਹੋ ਗਿਆ ਜਿੱਥੋਂ ਤੁਸੀਂ ਦੇਖ ਸਕਦੇ ਹੋ ਅਤੇ ਉਸ ਤੋਂ ਬਾਅਦ ਮੈਂ ਥੱਲੇ ਵੀ ਜਾਣਾ ਆ ਜਿੱਥੇ ਬੈਠ ਕੇ ਸਾਰੇ ਨੇ ਮਤਲਬ ਕਈ ਵਾਰ ਜਦੋਂ ਪਾਣੀ ਦਾ ਲੈਵਲ ਹਾਈ ਹੁੰਦਾ ਉੱਥੇ ਨਹੀਂ ਬੈਠ ਸਕਦੇ ਪਰ ਲੇਕਿਨ ਅੱਜ ਪਾਣੀ ਦਾ ਲੈਵਲ ਨੀਚੇ ਆ ਤਾਂ ਮੈਂ ਟਰਾਈ ਕਰੂੰਗਾ ਤੁਹਾਨੂੰ ਜ਼ਰੂਰ ਦਿਖਾਵਾਂ ਆਓ ਤੁਸੀਂ ਦੇਖ ਹੀ ਰਹੇ ਹੋ ਮੇਰੇ ਪਿੱਛੇ ਇਹ ਹੈ ਲਾਈਟ ਟਾਵਰ ਮੈਨੂੰ ਨਹੀਂ ਪਤਾ ਲਾਈਟ ਹਾਊਸ ਇੱਥੇ ਇਹ ਲਾਈਟ ਜਗਦੀ ਹੈ ਕਿ ਨਹੀਂ ਜਗਦੀ ਪਰ ਬਹੁਤ ਇੰਜੋਏ ਹੋ ਰਿਹਾ ਹੈ ਅਲੱਗ ਅਲੱਗ ਪੁਆਇੰਟ ਨੇ ਤਾਂ ਮੇਰੇ ਹਿਸਾਬ ਨਾਲ ਇਸ ਤੋਂ ਬੈਸਟ ਮੋਰਨਿੰਗ ਹੁਣ ਹੋ ਹੀ ਨਹੀਂ ਸਕਦੀ ਪਹਿਲਾਂ ਤਾਂ ਹੋ ਨਹੀਂ ਸਕਦੀ ਸੀ ਹੁਣ ਤਾਂ ਬਿਲਕੁਲ ਹੀ ਨਹੀਂ ਹੋ ਸਕਦੀ ਹੁਣ ਮੈਂ ਤੁਹਾਨੂੰ ਥੱਲੇ ਲੈ ਕੇ ਜਾਊਂਗਾ ਕਿ ਨੀਚੇ ਜਾ ਕੇ ਬੀਚ ਦੇ ਉੱਪਰ ਕੀ ਲੱਗਦਾ ਆ ਲੱਗਦਾ ਤਾਂ ਬਹੁਤ ਵਧੀਆ ਆ ਪਰ ਮੈਂ ਦੇਖਦਾ ਕਿ ਸਵੇਰੇ ਸਵੇਰੇ ਮੋਰਨਿੰਗ ਟਾਈਮ ਸਾਰੇ ਜਣੇ ਜਦੋਂ ਸੈਰ ਕਰ ਰਹੇ ਆ ਕੋਈ ਰਨਿੰਗ ਕਰ ਰਿਹਾ ਆ ਅਤੇ ਮੈਂ ਇੱਧਰ ਤੁਹਾਡੇ ਨਾਲ ਗੱਲਬਾਤ ਕਰ ਰਿਹਾ ਤਾਂ ਦੇਖਦੇ ਹਾਂ ਥੱਲੇ ਕੀ ਮਹਿਸੂਸ ਹੁੰਦਾ ਆ ਇਹ ਬੜਾ ਨਾ ਬਹੁਤ ਹੀ ਜ਼ਿਆਦਾ ਮਤਲਬ ਹੈ ਨੋਰਮਲ ਹੈ ਜਿਹੜੇ ਪਿੰਡਾਂ ਪੁੰਡਾਂ 'ਚ ਰਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਪਰ ਜਿਹੜੇ ਸ਼ਹਿਰਾਂ ਦੇ ਵਿੱਚ ਜੇ ਕਿਤੇ ਕੋਈ ਨਹੀਂ ਗਿਆ ਉਹਨੂੰ ਸ਼ਾਇਦ ਪ੍ਰੋਬਲਮ ਜ਼ਰੂਰ ਆਵੇ ਹਾਂ ਬਹੁਤ ਹੀ ਮਜ਼ੇਦਾਰ ਹੈ ਸੋ ਆ ਜਾਓ ਆਪਾਂ ਬੀਚ ਨੂੰ ਥੋੜ੍ਹਾ ਨੇੜੇ ਵੀ ਦੇਖ ਲੈਂਦੇ ਹਾਂ ਸੋ ਹੁਣ ਦੇਖੋ ਸਾਹਮਣੇ ਲਾਈਟ ਹਾਊਸ ਹੈ ਸੋ ਸਾਹਮਣੇ ਲਾਈਟ ਹਾਊਸ ਅਤੇ ਬਿਲਕੁਲ ਮੈਂ ਥੱਲੇ ਆ ਚੁੱਕਿਆ ਮੈਂ ਤੁਹਾਨੂੰ ਦਿਖਾਉਣਾ ਥੋੜ੍ਹਾ ਜਿਹਾ ਹੋਰ ਨੇੜੇ ਆ ਜਾਓ ਮੈਨੂੰ ਬੜਾ ਮਜ਼ਾ ਆ ਰਿਹਾ ਇੱਥੇ ਜਿੱਦਾਂ ਨਾ ਛੋਟੀ ਜਿਹੇ ਜਿਹੜੇ ਪੱਥਰ ਦੇ ਵਿੱਚ ਵਿੱਚ ਬਣੇ ਹੋਏ ਨੇ ਕਿ ਵੀ ਇਹ ਬਿਲਕੁਲ ਸਮੁੰਦਰ ਦੇ ਨੇੜੇ ਆ ਅਤੇ ਮਤਲਬ ਇੱਥੇ ਆਰਾਮ ਨਾਲ ਬੰਦਾ ਖੜ੍ਹਾ ਹੋਣਾ ਟਾਪੂ ਆ ਇੱਕ ਤਰ੍ਹਾਂ ਦਾ ਛੋਟਾ ਜਿਹਾ ਅਤੇ ਇੱਦਾਂ ਦੇ ਬਹੁਤ ਸਾਰੇ ਛੋਟੇ ਛੋਟੇ ਟਾਪੂ ਬਣਿਆ ਉਹ ਬਣਿਆ ਹੋਇਆ ਇੱਕ ਉੱਧਰ ਵੀ ਬਣੇ ਹੋਏ ਨੇ ਪਰ ਇੱਥੇ ਖੜ੍ਹ ਕੇ ਬਹੁਤ ਜ਼ਿਆਦਾ ਮਤਲਬ ਮਜ਼ਾ ਆ ਰਿਹਾ ਆ ਇੱਥੇ ਵੀ ਅਤੇ ਜਦੋਂ ਮੋਰਨਿੰਗ ਇਸ ਜਗ੍ਹਾ 'ਤੇ ਹੋਵੇ ਮੇਰੇ ਹਿਸਾਬ ਨਾਲ ਸਭ ਤੋਂ ਬੈਸਟ ਹੈ ਮੈਨੂੰ ਘੱਟੋ ਘੱਟ ਇੱਥੇ ਹੋ ਚੱਲੇ ਨੇ 2 ਘੰਟੇ ਹੋ ਚੱਲੇ ਨੇ ਅਤੇ 2 ਘੰਟੇ ਵੀ ਪਤਾ ਹੀ ਨਹੀਂ ਲੱਗ ਰਹੇ ਵੀ ਕਦੋਂ ਖਤਮ ਹੋ ਗਿਆ ਐਂ ਲੱਗਦਾ ਵੀ ਹਜੇ ਮੈਂ ਹੋਰ ਘੁੰਮ ਸਕਦਾ ਹਜੇ ਹੋਰ ਐਕਸਪਲੋਰ ਕਰ ਸਕਦਾ ਹੋਰ ਚੀਜ਼ਾਂ ਦੇਖ ਸਕਦਾ ਤਾਂ ਮੈਂ ਕਹੂੰਗਾ ਮਸਤ ਇੱਥੇ ਵਿਜ਼ਿਟ ਕਰੋ ਯਾਰ ਬਹੁਤ ਮਜ਼ੇਦਾਰ ਔਰ ਬੀਚ ਬਹੁਤ ਵਧੀਆ ਬੀਚ ਹੈ ਸਾਫ਼ ਹੈ ਪਾਣੀ ਅਤੇ ਜੇ ਕੋਈ ਬੀਚ ਦੇ ਉੱਪਰ ਨਹਾਉਣ ਲਈ ਜਾਂ ਮਤਲਬ ਆਪਾਂ ਆਉਂਦੇ ਹਾਂ ਪਿਕਨਿਕ ਕਰਨ ਲਈ ਤਾਂ ਉਹ ਪਲੇਸ ਬਹੁਤ ਵਧੀਆ ਉੱਧਰਲੀ ਸਾਈਡ ਲਈ ਪਿਕਨਿਕ ਕਰਨ ਲਈ ਅਤੇ ਇੱਥੇ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਵੀ 2 ਰਸਤੇ ਨੇ ਇੱਕ ਐਡਵੈਂਚਰਸ ਜਿਹਾ ਹੈ ਅਤੇ ਇੱਕ ਸਟੇਅਰਸ ਨੇ ਮੈਂ ਐਡਵੈਂਚਰ ਰਸਤੇ ਤੋਂ ਆਇਆ ਹੁਣ ਸਟੇਅਰ ਰਸਤੇ ਤੋਂ ਜਾਵਾਂਗੇ ਆ ਜਾਓ ਦੇਖ ਰਹੇ ਇਹ ਵੀ ਬੜਾ ਵਧੀਆ ਰਸਤਾ ਆ ਮਤਲਬ ਇੰਡੀਆ ਦੇ ਵਿੱਚ ਵੈਸੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ ਵੀ ਇੱਦਾਂ ਦੇ ਪਰ ਬੜਾ ਸੋਹਣਾ ਬਣਿਆ ਹੋਇਆ ਜਦੋਂ ਤੁਸੀਂ ਬੀਚ ਤੋਂ ਨਹਾ ਧੋ ਕੇ ਜਾਂਦੇ ਹੋ ਮਤਲਬ ਜੋ ਵੀ ਇਹ ਤੁਸੀਂ ਕਰਦੇ ਹੋ ਚਾਹੇ ਸਵੀਮਿੰਗ ਕਰਦੇ ਚਾਹੇ ਪਿਕਨਿਕ ਕਰਦੇ ਉਸ ਤੋਂ ਬਾਅਦ ਤੁਸੀਂ ਇਸ ਰਸਤੇ ਤੋਂ ਜਾਂਦੇ ਹੋ ਅੱਗੇ ਜਾ ਕੇ ਵਾਸ਼ਰੂਮ ਹੈ ਸਾਰਾ ਕੁਛ ਅਵੇਲੇਬਲ ਹੈ ਤੁਸੀਂ ਪ੍ਰੋਪਰ ਮਤਲਬ ਪੈਕੇਜ ਹੈ ਇੱਥੇ ਸਾਰੀ ਚੀਜ਼ਾਂ ਦਾ ਆਓ ਸੋ ਹੁਣ ਫਾਈਨਲੀ ਉੱਪਰ ਆ ਚੁੱਕੇ ਹਾਂ ਮੋਰਨਿੰਗ ਵਾਕ ਹੋ ਚੁੱਕੀ ਹੈ
ਤੇ ਮੈਨੂੰ ਲੱਗਦਾ ਹੁਣ ਅਸੀਂ ਜਿੱਧਰ ਘੁੰਮਣ ਲਈ ਆਏ ਹਾਂ ਹੁਣ ਆਪਾਂ ਉੱਧਰ ਚੱਲੀਏ। ਆਓ ਚੱਲੀਏ, ਸਵੇਰ ਦੀ ਸੈਰ ਹੋ ਗਈ ਹੁਣ।